ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਤਰਨ ਤਾਰਨ ਦੇ ਅਧੀਨ ਪੈਂਦੇ ਪਿੰਡ ਰੋਤਕੇ ਵਿਖੇ ਐਕਸੀਡੈਂਟ ਦੌਰਾਨ ਜ਼ਖਮੀ ਹੋਏ ਆਪਣੇ ਬੇਟੇ ਦਾ ਇਲਾਜ ਕਰਵਾਉਣ ਲਈ ਇੱਕ ਗਰੀਬ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ। ਪੀੜਤ ਨੇ ਆਪਣੀ ਹੱਡ ਬੀਤੀ ਦੱਸਦੇ ਹੋਏ ਕਿਹਾ ਕਿ ਉਹ ਕਿੱਟਾਂ ਵਾਲੇ ਪੱਠੇ 'ਤੇ ਕੰਮ ਕਰਦੇ ਹਨ ਅਤੇ 3 ਮਹੀਨੇ ਪਹਿਲਾਂ ਪੱਠੇ ਦੇ ਹੀ ਕਿਸੇ ਕੰਮ ਲਈ ਉਹਨਾਂ ਦਾ ਲੜਕਾ ਪਿੰਡ ਤੋਂ ਪੱਟੀ ਵੱਲ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਕਿਸੇ ਨੇ ਉਸ ਵਿੱਚ ਗੱਡੀ ਮਾਰ ਦਿੱਤੀ ਜਿਸ ਕਾਰਨ ਉਸ ਦੀ ਸੱਜੀ ਲੱਤ 4 ਥਾਵਾਂ ਤੋਂ ਟੁੱਟ ਗਈ। ਬਲਵਿੰਦਰ ਸਿੰਘ ਨੇ ਭਰੇ ਮਨ ਨਾਲ ਦੱਸਦੇ ਹੋਏ ਕਿਹਾ ਕਿ ਗੱਡੀ ਸਵਾਰ 'ਤੇ ਵੀ ਉਹਨਾਂ ਕਾਰਵਾਈ ਕਰਵਾਈ ਸੀ ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਅਤੇ ਨਾ ਹੀ ਗੱਡੀ ਵਾਲੇ ਨੇ ਕੋਈ ਸਹਾਇਤਾ ਕੀਤੀ। ਉਹਨਾਂ ਕਿਹਾ ਕਿ ਮੈਂ ਆਪਣੇ ਬੱਚੇ ਦਾ ਇਲਾਜ ਕਰਵਾਉਣ ਲਈ ਆਪਣਾ ਘਰ ਤੱਕ ਵੇਚ ਦਿੱਤਾ ਹੈ, ਇੱਥੋਂ ਤੱਕ ਕਿ ਵਿਆਜ ਦੇ ਪੈਸੇ ਲੈ ਕੇ ਆਪਣੇ ਬੇਟੇ ਦਾ ਇਲਾਜ ਕਰਵਾਇਆ ਹੈ ਪਰ ਹੁਣ ਡਾਕਟਰ ਕਹਿੰਦੇ ਹਨ ਕਿ ਇਸ ਦੀ ਲੱਤ 'ਚ ਰਾੜ ਪਈ ਹੈ, ਉਸ ਨੂੰ ਕਢਵਾਉਣਾ ਹੈ ਤਾਂ ਉਸ 'ਤੇ 1 ਲੱਖ ਰੁਪਏ ਦੇ ਕਰੀਬ ਖਰਚਾ ਆਵੇਗਾ ਜੋ ਮੇਰੀ ਪਹੁੰਚ ਤੋਂ ਕਾਫੀ ਬਾਹਰ ਹੈ। ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਮਾਜ ਸੇਵੀ ਸੰਸਥਾ ਤੋਂ ਮੰਗ ਕਰਦੇ ਹੋਏ ਕਿਹਾ ਕਿ ਉਹ ਉਸ ਦੀ ਬਾਂਹ ਫੜਨ ਤਾਂ ਜੋ ਉਸਦਾ ਜਵਾਨ ਪੁੱਤ ਮੰਜੇ ਤੋਂ ਉੱਠ ਸਕੇ। ਪੀੜਤ ਪਰਿਵਾਰ ਨੇ ਇਹ ਵੀ ਦੱਸਿਆ ਕਿ ਉਸਦੇ ਲੜਕੇ ਦਾ ਸਰਕਾਰ ਵੱਲੋਂ 5 ਲੱਖ ਵਾਲਾ ਕਾਰਡ ਵੀ ਬਣਿਆ ਹੈ ਪਰ ਕੋਈ ਵੀ ਹਸਪੀਟਲ ਕਾਰਡ ਨੂੰ ਚਲਾਉਣ ਲਈ ਰਾਜ਼ੀ ਨਹੀਂ ਹੋ ਰਿਹਾ। ਭਾਜੀ ਅਸੀਂ ਪੱਠੇ ਦੇ ਕੰਮ ਕਰਦੇ ਹਾਂ ਅਤੇ ਉੱਥੋਂ ਇਹ ਕੰਮ ਮਦਦ ਕਰਦਾ ਕਰਦਾ ਆਉਂਦਾ ਵੀ ਮੈਂ ਡੈਡੀ ਕਈਆਂ ਲੈ ਵਾਂ ਇਹ ਪੱਟੀ ਤੋਂ ਕਈਆਂ ਲੈਣ ਜਾਂਦਾ ਸੀ ਅਤੇ ਰਾਹ ਦੇ ਵਿੱਚ ਜਦੋਂ ਮਾਡਲਾਂ ਦੇ ਲਾਗੇ ਗਏ ਆ ਇਹਨਾਂ ਦਾ ਐਕਸੀਡੈਂਟ ਹੋ ਗਿਆ। ਭਾਜੀ ਹਾਲਤ ਸਾਡੀ ਬਹੁਤ ਮਾੜੀ ਆ, ਸੰਤਾਂ ਨੇ ਕਹਿਣਾ ਚਾਹੁੰਦੇ ਵੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਬਹੁਤ ਗਰੀਬੀ ਆ। ਕੋਈ ਜਿੰਨਾ ਸੱਟ ਲਾਈ ਕੋਈ ਆਏ ਮੁੜ ਕੇ ਵਾ? ਨਹੀਂ ਜੀ, ਉਹਨਾਂ ਸਾਨੂੰ ਕੋਈ ਨਿਆਣੀ ਦਿੱਤਾ, ਅਸੀਂ ਉਹਨਾਂ ਨੂੰ ਬਹੁਤ ਉਹਨਾਂ ਨੇ ਮਿੰਨਤਾਂ ਕੱਢੀਆਂ ਵੀ ਰਲ ਮਿਲ ਕੇ ਸਾਡਾ ਮੁੰਡਾ ਬਚਾਓ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਕੀ ਮੰਗ ਕਰਦੇ ਅਸੀਂ ਭਾਜੀ ਸੰਤਾਂ ਨੂੰ? ਇਹ ਕਹਿੰਦੇ ਹਾਂ ਸਾਡਾ ਰਲ ਮਿਲ ਕੇ ਸਹਿਯੋਗ ਦੇਣ ਅਤੇ ਸਾਡਾ ਬੱਚਾ ਉਠਾਇਆ ਜਾਵੇ ਮੰਜੇ ਤੋਂ। ਭਾਜੀ ਭੱਠੇ ਤੋਂ ਜਾਣ ਡਿਆ ਸੀ ਕਈਆਂ ਲੈਣ ਅਤੇ ਉੱਥੇ ਰਾਹ ਐਕਸੀਡੈਂਟ ਹੋ ਗਿਆ। ਕਿੱਥੇ ਕੋਈ ਐਕਸੀਡੈਂਟ? ਮਾਡਲਾਂ ਲਾ ਗਏ ਅਸੀਂ, ਬੜਾ ਭੈਣ ਭਰਾ ਵੀ ਠੱਗ ਠਗਾ ਕੇ ਸਾਰੇ ਲਾਏ, ਹੁਣ ਸਾਡੀ ਕੋਈ ਸੁਣਵਾਈ ਨਹੀਂ ਸੁਣਦਾ। ਕੋਈ ਕਾਰਡ ਵੀ ਬਣਿਆ ਸੀ ਸਰਕਾਰੀ? ਬਣਿਆ ਵੀ ਨਹੀਂ ਚੱਲਿਆ। ਹੁਣ ਕੀ ਗੱਲ ਹੈ? ਹੁਣ ਫਿਰ ਡਾਕਟਰਾਂ ਨੂੰ ਵਿਖਾ ਗਿਆ ਅਤੇ ਆਉਂਦੇ ਫਿਰ ਇਹਦਾ ਆਪਰੇਸ਼ਨ ਕਰਨਾ ਪਊ ਦੂਰੇ। ਕੀ ਮੰਗ ਕਰਦੇ? ਮੰਗ ਕਰਨੀ ਇਹਨੇ ਸਾਡਾ ਫਿਰ ਇਲਾਜ ਹੋਵੇ ਇਹਦਾ ਸ਼ੁਰੂ, ਕਹਿੰਦੇ ਕੋਈ ਵੀਰ ਭਰਾ ਸਾਡੀ ਮਦਦ ਕਰਨ। ਸੱਟ ਕਿੰਨੀ ਕੁ ਮੁੰਡੇ? ਸੱਟ ਤਾਂ ਵਾ ਭਾਈ, ਕਿੰਨਾ ਥਾਵਾਂ 'ਤੇ ਲੱਤ ਟੁੱਟੀ। ਕੀ ਨਾਮ ਵੀਰ? ਲਖਵੀਰ ਸਿੰਘ ਨਾਮ ਮੇਰਾ ਜੀ। ਕੀ ਗੱਲ ਹੋਈ, ਕਿਸ ਤਰ੍ਹਾਂ ਲੱਗੀ ਸੱਟ? ਅਸੀਂ ਪਿੰਡ ਦੇ ਸਿਲਸਿਲੇ 'ਚ ਜਾਂਦਾ ਸੀ ਕਈਆਂ ਲੈਣ ਪੱਟੀਆਂ ਅਤੇ ਮਾਰਲੀ ਸਵਿਫਟ ਡਿਜ਼ਾਇਰ, ਉਹਨਾਂ ਸਾਡੀ ਸਾਈਡ ਲੈ ਕੇ ਗੱਡੀ ਮਾਰੀ ਆ, ਅਸੀਂ ਆਪਦੀ ਸਾਈਡ ਬਿਲਕੁਲ ਲਾ ਚੁੱਕੇ ਹਾਂ, 3 ਮਹੀਨੇ ਗੱਲ ਨੂੰ ਹੋ ਚੁੱਕਿਆ, ਸਾਡੀ ਕੋਈ ਵੀ ਇੱਥੇ ਸੁਣਵਾਈ ਨਹੀਂ, ਨਾ ਸਰਪੰਚ ਨਾ ਮੈਂਬਰ ਨਾ ਥਾਣੇਦਾਰ ਨਾ MLA, ਸਾਡੇ ਇੱਥੇ ਭਾਈ ਸੁਣਵਾਈ ਕੋਈ ਨਹੀਂ ਹੋਈ। ਕਿੰਨੀ ਸੱਟ ਕਿੰਨੀ ਲੱਗੀ? ਸਾਡੇ 2 ਜਣੇ ਸੀ ਮੋਟਰਸਾਈਕਲ 'ਤੇ, ਸਾਡੇ ਦੋਵਾਂ ਦੀਆਂ ਲੱਤਾਂ ਟੁੱਟੀਆਂ ਜੀ, ਉਹਦੀਆਂ ਵੀ ਅਤੇ ਮੇਰੀਆਂ ਵੀ ਜੀ। ਕਿਸ ਤਰ੍ਹਾਂ ਗੁਜ਼ਾਰਾ ਹੁੰਦਾ? ਗੁਜ਼ਾਰਾ ਭਾਈ ਇੱਦਾਂ ਹੀ, ਸਭ ਪੈਰ ਲੱਭਿਆ ਜੀ, ਫਰ ਫੁਕ ਲਾ ਚੁੱਕੇ ਹਾਂ, ਬਹੁਤ ਘਰ ਦੀ ਮੰਦੀ ਹਾਲਤ ਹੋ ਚੁੱਕੀ, ਇੱਥੋਂ ਤੱਕ ਕਿ ਹੁਣ ਡਾਕਟਰ ਵੀ ਆ ਕੇ ਜਾਂਦੇ ਕਿ ਦੂਰੇ ਆਪਰੇਸ਼ਨ ਕਰਨੇ ਪੈਣੇ ਆ। ਇੱਥੋਂ ਤੱਕ ਕਿ ਭਾਈ ਜਿਹੜਾ ਸਾਡਾ ਕਾਰਡ ਬਣਿਆ ਸੀ ਉਹ ਵੀ ਨਹੀਂ ਸਾਡਾ ਚੱਲਿਆ, ਅਤੇ ਇੱਥੋਂ ਤੱਕ ਸਾਡਾ ਘਰ ਵੀ ਗਹਿਣੇ ਪੈ ਚੁੱਕਾ ਵਾ, ਅਤੇ ਹੁਣ ਅਸੀਂ ਇਹ ਸੋਚਦੇ ਹਾਂ ਕਿ ਜਿਹੜੇ ਦੂਰੇ ਆਪਰੇਸ਼ਨ ਹੋਣੇ ਆ ਉਹਦੇ ਪੈਸੇ ਕਿੱਥੋਂ ਆਉਣੇ ਆ। ਕੀ ਮੰਗ ਕਰਦੇ? ਹੁਣ ਮੰਗਿਆ ਕਿ ਸਾਨੂੰ ਇਨਸਾਫ ਚਾਹੀਦਾ ਕਿ ਜਿਹਨੇ ਸਾਡੇ ਵਿੱਚ ਗੱਡੀ ਮਾਰੀ ਆ ਉਹ ਸਾਨੂੰ ਸਾਡਾ ਇਲਾਜ ਕਰਵਾਉਣ, ਬਸ ਅਸੀਂ ਹੋਰ ਕੁਛ ਨਹੀਂ ਚਾਹੁੰਦੇ। ਤਰਨ ਤਾਰਨ ਤੋਂ ਰਵੀ ਖਹਿਰਾ ਦੀ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝ ਟੀਵੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ।